खुदा बाप, मैं तुहाडा धन्नवाद करदा वां इस समय लई, इस वक्त लई, इन्हां बच्चिआं नूं बरकत देना जो तुहाडे बच्चे इन्हां दिनां विच वचन दी भुख ते प्यास रख रहे ने, सुन रहे ने। खुदा सचमुच इन्हां दी जिंदगी विच इक बड़ी तब्दीली होवे, बच्चिआं विच तब्दीली होवे, सेहत विच तब्दीली होवे, कारोबार विच तब्दीली होवे। और ये वचन जिथे जिथे भी तुहाडे फजल दे वसीला दे नाल ये पहुँचे, जिन्हें भी सुन, सारिया ते तुहाडी वड्डी रहमत होवे। छोटिया तो वड्डिया नूं बरकत देना, यसू नाम दा वास्ता दे के मंगदे हां, आमीन। सो मैं खुदा दी तारीफ करदा वां, प्रभु दा शुक्र गुजार हाँ जिस खुदा ने यह समा दिता कि असी खुदा दे वचन दे विच एक बार फिर गौर करिए। खुदा दा कलाम बयान करदा वा यूहन्ना दी अंजील 14 बाब उहदी पहली आयत दे विच लिखिया वा कि तुहाडा दिल ना घबरावे और मेरे पिता ते जिवें तुसीं यकीन रखिया वा मेरे उत्ते भी रखो। इहदा मतलब यही है कि इंसान दी जिंदगी दे विच ए बॉडी दे विच अनेकां पार्ट्स ने, पैर दी तली तो लैके सिर दे वालां तक दिल दा जिक्र आया वा। जिस्म दे विच कोई भी बीमारी, रोग, मांदगी, कमी ते कमजोरी होवे ते एक ही चीज़ घबराउंदी आ, एक ही आ, उह आ दिल। जे घर दे विच गरीबी दी हालात होवे ते दिल घबराउंदा, करजे दी हालात होवे ते दिल घबराउंदा, कलेश दी हालात होवे ते दिल घबराउंदा, और बुरी तो बुरी परिस्थिति होवे ते दिल घबराउंदा। इसलिए यीशु मसीह ने कहा है कि तुहाडा जिहड़ा दिल वा ये ना घबरावे। साडी जिंदगी दे विच जदों साडा दिल घबराउंदा वा ते बहुत वारी साडे विच भटकना जिहड़ी आ उह शुरू हुंदी आ, लाचारी शुरू हुंदी आ। दिल घबरावे ना तुहाडा, यीशु मसीह ने तुहानू ते मैनू कहा। हुण ये देखांगे कि किहड़ा इंसान वा जिहदा दिल घबराउंदा वा। पहली गल कि जिस दिल विच खुदा दा कलाम नहीं उह दिल घबराउंदा वा। जिस दिल विच खुदा दा कलाम होवेगा उह कदी नहीं घबरावेगा और ना उहदे विच भटकणा वाला जीवन होवेगा। जिवें एक रोड दे उत्ते उहदे किनारे एक खाली लफाफा जदों तुसीं रख दोगे ना ते जिन्नियां भी मशीनरियां इधर उधर आउण जाण वालियां उह लफाफा जिहड़ा वा खाली उह उड़दा ही रहेगा। ते जदों उहदे विच कोई वेट वाली चीज़ पा के रख देवांगे ते उह जिन्नियां मर्जी चीज़ां आउण जाण उहदे नज़दीक थाणी गुज़र जाण उह लफाफा जिहड़ा वा ना उह हिलेगा नहीं। उहदी वजह की आ? उहदी वजह यही है कि हुण उहदे विच वेट वा, कोई भारी चीज़ वा। इस तरह इंसान दी जिहड़ी जिंदगी आ, एक ईमानदार दी जिहड़ी लाइफ आ, एक खादम दी जिहड़ी लाइफ आ, मेरी लाइफ आ, तुहाडी लाइफ आ, जिंदगी आ, जिस जिंदगी विच खुदा दा कलाम होवेगा उस जिंदगी दा जिहड़ा वजूद होवेगा। असी बड़े तरह दे प्रोपोगंडे अपनी जिंदगी विच करने गंढने शुरू करते हैं, पर इहदे नाल इह जिहड़ी साडी घबराहट वा ना इह नहीं दूर हुंदी। मैं तुहानू दसणा चाहुंदा वां कि अब्राहम खुदा दी आवाज़ नूं सुण के ते उहदे बचन नूं दिल विच रख के चलिया, उहदे वचन नूं लै के चलिया। उहदे कोल वचन वा, घर भी छड्डणा पिया, वचन दे करके उहनूं रिश्तेदार छड्डणे पए, वचन दे करके उहनूं देश छड्डणा पिया, वचन दे करके उहनूं बाप दा घर छड्डणा पिया। हुण उहदे कोल कुछ भी नहीं है, सिर्फ वा खुदा दा वचन। हुण खुदा दे वचन विच ही उहदी जिंदगी आ, खुदा दे वचन विच ही उहदा चलणा वा,
ਖੁਦਾ ਦੇ ਵਚਨ ਨੂੰ ਆਪਣੇ ਮਨ ਵਿੱਚ ਰੱਖ ਕੇ ਹੀ ਉਹਦਾ ਹੁਣ ਸਫ਼ਰ ਵਾ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਸਾਡੇ ਜੀਵਨ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਖੁਦਾ ਦਾ ਕਲਾਮ ਹੋਵੇਗਾ ਨਾ, ਅਤੇ ਹਰ ਤਰ੍ਹਾਂ ਦਾ ਜਿਹੜਾ ਅਸੀਂ ਕਹਿ ਦਿੰਦੇ ਹਾਂ ਮਨ ਨੂੰ ਡੂ ਡੂ ਕਰਦਾ ਵਾ, ਮਨ ਨਹੀਂ ਲੱਗਦਾ, ਹੁਣ ਦੁਆ 'ਚ ਮਨ ਨਹੀਂ ਲੱਗਦਾ, ਹੁਣ ਜਿਹੜਾ ਦਿਲ ਵਾ ਇਹ ਹੁਣ ਰੋਜ਼ਾ ਰੱਖਣ 'ਚ ਨਹੀਂ ਲੱਗਦਾ, ਇਹ ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜਾ ਦੁਆ 'ਚ ਦਿਲ ਨਹੀਂ ਲੱਗਦਾ, ਇਹ ਇੱਕ ਘਮੰਡੀ ਜਿਹੜਾ ਇਨਸਾਨ ਆ ਨਾ, ਘਮੰਡੀ, ਇਹ ਘਮੰਡ ਪੁਣੇ ਦੀ ਨਿਸ਼ਾਨੀ ਹੈ, ਘਮੰਡ ਦੀ ਨਿਸ਼ਾਨੀ ਹੈ। ਅਤੇ ਜਿਹੜਾ ਦੁਆ ਕਰਦਾ ਵਾ, ਸੰਗਤ ਕਰਦਾ ਵਾ, ਵਚਨ ਸੁਣ ਕੇ ਆਪਣੇ ਵਿੱਚ ਰੱਖ ਕੇ ਅਤੇ ਵਚਨ ਦੇ ਮੁਤਾਬਕ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ ਵਾ, ਜਿਹੜਾ ਇਮਾਨਦਾਰ, ਜਿਹੜੀ ਬੇਟੀ, ਜਿਹੜਾ ਵੀ ਬੇਟਾ, ਇਹ ਖੁਦਾ ਦੇ ਨਾਲ ਇੱਕ ਪਿਆਰ ਦਾ ਸਬੂਤ ਵਾ, ਖੁਦਾ ਦੇ ਨਾਲ ਇੱਕ ਸੱਚੀ ਸੰਗਤ ਦਾ ਸਬੂਤ ਆ। ਜਿਵੇਂ ਮੈਂ ਦੇਖ ਰਿਹਾ ਵਾਂ ਕਿ ਬੜੀਆਂ ਰੂਹਾਂ ਜਿਹੜੀਆਂ ਨੇ ਇਹ ਖੁਦਾ ਦੇ ਕਲਾਮ ਨੂੰ ਇਸ ਨੈੱਟ ਦੇ ਮਾਧਿਅਮ ਰਾਹੀਂ, ਫੋਨ ਦੇ ਮਾਧਿਅਮ ਰਾਹੀਂ ਸੁਣ ਰਹੇ ਨੇ। ਸੋ ਇੱਥੋਂ ਇਹ ਇੱਕ ਸੰਗਤ ਦਾ, ਸੱਚੀ ਸੰਗਤ ਦਾ, ਰੱਬ ਦੇ ਸੱਚੇ ਨਾਤੇ ਦਾ ਇਹ ਇੱਕ ਸਬੂਤ ਵਾ। ਇਸ ਕਰਕੇ ਦਿਲ ਕਦੀ ਵੀ ਨਹੀਂ ਘਬਰਾਉਣਾ ਚਾਹੀਦਾ। ਇੱਕ ਗੱਲ ਯਾਦ ਰੱਖਣੀ ਆ ਕਿ ਅਸੀਂ ਕਈ ਵਾਰੀ ਜ਼ਿੰਦਗੀ ਵਿੱਚ ਅਸੀਂ ਕੁਝ ਵਕਤ ਦੁਆ ਕਰਕੇ ਅਤੇ ਅਸੀਂ ਬੇਦਿਲ ਹੋ ਜਾਂਦੇ ਹਾਂ। ਸਾਨੂੰ ਵੀ ਖੁਦਾ ਇਹ ਕਹਿ ਰਿਹਾ ਵਾ ਕਿ ਤੁਸੀਂ ਵੀ ਨਹੀਂ ਬੇਦਿਲ ਹੋਣਾ। ਇਸ ਲਈ ਜਦੋਂ ਅਸੀਂ ਦੁਆਵਾਂ ਆਪਣੀ ਜ਼ਿੰਦਗੀ ਦੇ ਵਿੱਚ ਕਰਨੀਆਂ ਸ਼ੁਰੂ ਕਰਦੇ ਹਾਂ ਅਤੇ ਕੁਝ ਦੁਆਵਾਂ ਨੇ ਜਿਨ੍ਹਾਂ ਦਾ ਜਵਾਬ ਸਾਨੂੰ ਜਦੋਂ ਅਸੀਂ ਕਰਦੇ ਹਾਂ ਤਾਂ ਉਸੇ ਵੇਲੇ ਹੀ ਆ ਜਾਂਦਾ ਵਾ, ਇਹਦਾ ਮਤਲਬ ਕੀ ਆ ਕਿ ਸਾਡੇ ਦਿਲ ਦੇ ਵਿਸ਼ਵਾਸ ਨੂੰ, ਸਾਡੇ ਅੰਦਰ ਜਿਹੜਾ ਇਮਾਨ ਆ, ਇਹਨੂੰ ਖੁਦਾ ਹੋਰ ਮਜ਼ਬੂਤ ਕਰਦਾ ਵਾ। ਜਿਹੜੀਆਂ ਦੁਆਵਾਂ ਦਾ ਉਸੇ ਵੇਲੇ ਜਵਾਬ ਆ ਜਾਂਦਾ। ਫਿਰ ਕੁਝ ਦੁਆਵਾਂ ਨੇ ਅਸੀਂ ਕਰਦੇ ਹਾਂ ਅਤੇ ਉਹਨਾਂ ਦਾ ਕੁਝ ਦੇਰ ਜਵਾਬ ਨਹੀਂ ਆਉਂਦਾ, ਇੱਥੇ ਵੀ ਅਸੀਂ ਬੇਦਿਲ ਹੋ ਜਾਂਦੇ ਹਾਂ। ਸਾਨੂੰ ਬੇਦਿਲ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੀਆਂ ਦੁਆਵਾਂ ਥੋੜ੍ਹੀ ਦੇਰ ਲੱਗ ਕੇ ਜਵਾਬ ਆਉਂਦਾ ਵਾ ਨਾ, ਉਹਦਾ ਕਾਰਨ ਇਹੀ ਆ ਕਿ ਖੁਦਾ ਸਾਨੂੰ ਵੇਖਦਾ ਵੀ ਆ ਕਿ ਜਿਹੜੀਆਂ ਦੁਆਵਾਂ ਇਹਦੀਆਂ ਮੈਂ ਪਹਿਲਾਂ ਸੁਣੀਆਂ, ਇਹਦੇ ਵਿਸ਼ਵਾਸ ਨੂੰ ਵਧਾਇਆ ਅਤੇ ਕੀ ਇਹ ਕਮਜ਼ੋਰ ਤਾਂ ਨਹੀਂ ਬਣਦੇ, ਬੇਦਿਲ ਤਾਂ ਨਹੀਂ ਹੁੰਦੇ। ਫਿਰ ਇਸੇ ਲਈ ਫਿਰ ਕੁਝ ਦੁਆਵਾਂ ਨੇ ਜਿਹੜੀਆਂ ਅਸੀਂ ਬੜੀ ਦੇਰ ਕਰਦੇ ਰਹਿੰਦੇ ਹਾਂ, ਬਹੁਤ ਦੇਰ ਕਰਦੇ ਰਹਿੰਦੇ, ਬੜਾ ਬੜਾ ਵਕਤ ਲੰਘ ਜਾਂਦਾ ਵਾ, ਉਹਨਾਂ ਦਾ ਜਵਾਬ ਨਹੀਂ ਆਉਂਦਾ, ਉਹਨਾਂ ਦਾ ਰਿਜ਼ਲਟ ਨਹੀਂ ਆਉਂਦਾ, ਇੱਥੇ ਵੀ ਅਸੀਂ ਬੇਦਿਲ ਹੁੰਦੇ। ਪਰ ਯਾਦ ਰੱਖੋ, ਅਬਰਾਹਮ ਕੁਰਬਾਨੀਆਂ, ਭੇਟਾਂ ਖੁਦਾ ਗੜੀ ਚੜ੍ਹਾਉਂਦਾ, ਦੁਆਵਾਂ ਕਰਦਾ, ਪਰ ਯਾਦ ਰੱਖਣਾ ਕਿ ਉਹਦੀ ਜਿਹੜੀ ਇੱਕ ਦੁਆ ਸੀ ਨਾ, ਉਹਦਾ ਜਵਾਬ ਉਹਨੂੰ ਬੜੀ ਦੇਰ ਬਾਅਦ ਮਿਲਿਆ। ਲਗਭਗ 99 ਦੀ ਏਜ ਉਹਦੀ ਹੋ ਗਈ ਸੀਗੀ, ਅਤੇ 99 ਜਾਂ 100 ਸਾਲ ਦੇ ਕਰੀਬ ਉਹਦੀ ਜਿਹੜੀ ਏਜ ਸੀ, ਉਮਰ ਸੀ, ਉਹ ਹੋ ਚੁੱਕੀ ਸੀ, ਅਤੇ ਫਿਰ ਉਹਦੀ ਦੁਆ ਦਾ ਜਵਾਬ ਉਹਨੂੰ ਮਿਲਿਆ ਸੀ। ਜ਼ਿਆਦਾ ਦੁਆਵਾਂ ਦਾ ਜਵਾਬ ਜਿਹੜਾ ਨਹੀਂ ਆ ਰਿਹਾ, ਬੜੀ ਬੜੀ ਦੇਰ ਲੰਘ ਜਾਂਦੀ ਆ। ਇੱਥੇ ਵੀ ਸਾਡਾ ਜਿਹੜਾ ਦਿਲ ਵਾ, ਇਹ ਕਦੀ ਨਹੀਂ ਘਬਰਾਉਣਾ ਚਾਹੀਦਾ। ਇਸ ਲਈ ਨਹੀਂ ਘਬਰਾਉਣਾ ਚਾਹੀਦਾ, ਕਿਉਂ ਨਹੀਂ ਜਵਾਬ ਆ ਰਿਹਾ ਅਜੇ ਤੱਕ, ਇਸ ਕਰਕੇ ਯਾਦ ਕਰੋ ਉਸ ਅਬਰਾਹਮ ਦੇ ਨਾਲ ਖੁਦਾ ਦੇ ਕੀਤੇ ਹੋਏ, ਜਿਹੜੇ ਪੂਰਾ ਕੀਤਾ ਹੋਇਆ ਵਾਅਦਾ ਵਾ। ਇੱਥੋਂ ਇਹ ਯਾਦ ਰੱਖੋ ਕਿ ਸਾਡੀ ਸੋਚ ਨਾਲੋਂ ਵੀ ਵੱਧ ਕੇ ਜੇ ਸਾਡੀ ਦੁਆ ਦਾ ਜਵਾਬ, ਸਾਡੀਆਂ ਦੁਆਵਾਂ ਜਿਹੜੀਆਂ ਅਸੀਂ ਰੂਟੀਨ ਵਿੱਚ ਕਰ ਰਹੇ ਹਾਂ ਤਾਂ ਬਹੁਤ ਦੇਰ ਦੀਆਂ ਕਰ ਰਹੇ ਹਾਂ, ਤਾਂ ਉਹਨਾਂ ਦਾ ਜਵਾਬ ਨਹੀਂ, ਉਹਨਾਂ ਦਾ ਆਨਸਰ ਨਹੀਂ ਆ ਰਿਹਾ, ਬੇਦਿਲ ਨਹੀਂ ਹੋਣਾ। ਇਸ ਲਈ ਨਹੀਂ ਹੋਣਾ ਕਿ ਸਾਡੀ ਸੋਚ ਜਿਹੜੀ ਹੈ ਨਾ, ਸੋਚਾਂ ਦੇ ਵਿੱਚ ਜੋ ਹੁੰਦਾ, ਇਹਨਾਂ ਨਾਲੋਂ ਵੀ ਵੱਧ ਕੇ ਖੁਦਾ ਸਾਨੂੰ ਦੇਣਾ ਚਾਹੁੰਦਾ ਵਾ, ਸਾਡੇ ਨਾਲ ਬਹੁਤ ਕੁਝ ਅੱਛਾ ਕਰਨਾ ਚਾਹੁੰਦਾ ਵਾ। ਸੋ ਇਸੇ ਲਈ ਅਸੂਸੀ ਨੇ ਕਿਹਾ ਸੀ, ਤੁਹਾਡਾ ਜਿਹੜਾ ਦਿਲ ਵਾ ਇਹ ਘਬਰਾਵੇ ਨਾ, ਜਿਵੇਂ ਮੇਰੇ ਪਿਤਾ 'ਤੇ ਯਕੀਨ ਕਰਦੇ ਹੋ, ਮੇਰੇ 'ਤੇ ਵੀ ਕਰੋ, ਜਿਵੇਂ ਮੇਰੇ 'ਤੇ ਕਰਦੇ ਹੋ ਮੇਰੇ ਪਿਤਾ 'ਤੇ ਵੀ ਕਰੋ। ਅਤੇ ਇਸ ਦੇ ਨਾਲ ਮੈਂ ਤੁਹਾਨੂੰ ਬਹੁਤ ਜ਼ਿਆਦਾ ਆਸ਼ਿਸ਼ ਅਤੇ ਬਰਕਤ ਦੇਵਾਂਗਾ। ਸੋ ਖੁਦਾ ਤੁਹਾਨੂੰ ਬਰਕਤ ਦੇਵੇ ਔਰ ਆਸ਼ਿਸ਼ ਦੇਵੇ। ਖੁਦਾ ਬਾਪ, ਇਹ ਬੱਚੇ ਤੇਰੇ ਆ,
ਜਿੰਨੀ ਤੁਹਾਡੀ ਇੱਛਾ ਸੀ ਇਸ ਨਾਚੀਜ਼ ਦੇ ਜੀਵਨ ਦੇ ਵਿੱਚ ਖੁਦਾ ਬਾਪ ਤੁਹਾਡੇ ਵਚਨ ਨੂੰ ਸੁਣਾਉਣ ਦੀ, ਔਰ ਜਿੰਨਾ ਤੁਸੀਂ ਫਜ਼ਲ ਦਿੱਤਾ ਵਾ ਉਸ ਫਜ਼ਲ ਵਿੱਚੋਂ ਪ੍ਰਭੂ ਮੈਂ ਹਾਸਲ ਕਰਕੇ ਇਹ ਵਚਨ ਤੁਹਾਡੇ ਬੱਚਿਆਂ ਨੂੰ ਦੇ ਦਿੱਤਾ ਵਾ, ਇਹ ਵਚਨ ਹੁਣ ਇਹਨਾਂ ਦੀ ਜ਼ਿੰਦਗੀ ਵਿੱਚ ਕੰਮ ਕਰੇ। ਔਰ ਖੁਦਾ ਬਾਪ ਮੇਰੀ ਬੇਨਤੀ ਹੈ, ਇਹ ਵਚਨ 30 ਨਹੀਂ, ਇਹ ਵਚਨ 60 ਨਹੀਂ, ਬਲਕਿ ਵਚਨ ਇਹਨਾਂ ਦੀ ਜ਼ਿੰਦਗੀ 'ਚ 100 ਗੁਣਾ ਫਲ ਲੈ ਕੇ ਆਵੇ, ਇਹਨਾਂ ਦਾ ਦਿਲ ਨਾ ਘਬਰਾਵੇ। ਔਰ ਖੁਦਾ ਬਾਪ ਇਹ ਤੁਹਾਡੇ ਵਿੱਚ, ਤੁਹਾਡੇ ਵਚਨ ਵਿੱਚ, ਤੁਹਾਡੀ ਪਾਕ ਇੱਛਾ ਵਿੱਚ ਵਧਦੇ ਜਾਣ, ਯਸੂ ਨਾਮ ਦਾ ਵਾਸਤਾ ਦੇ ਕੇ ਮੰਗਦੇ ਹਾਂ। ਆਮੀਨ, ਆਮੀਨ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਆਸ਼ੀਸ਼ ਦੇਵੇ। ਸੋ ਆਪ ਜੀ ਨੂੰ, ਸਭ ਨੂੰ ਜੈ ਸਿੱਖ।